ਹਾਂਜੀ, ਕੀ ਹਾਲ ਆ ਜੀ ਸਾਰਿਆਂ ਦਾ। ਮੇਰਾ ਨਾਮ ਆ ਜੀ ਅਮਰ, ਅਤੇ ਮੈਂ ਆਹ ਚੈਨਲ 'ਤੇ ਤੁਹਾਨੂੰ ਬੋਡੀ ਬਿਲਡਿੰਗ ਦੀਆਂ ਪੰਜਾਬੀ 'ਚ ਨਿਊਜ਼ ਦਊਂਗਾ। ਅਤੇ ਅੱਜ ਆਪਾਂ ਗੱਲ ਕਰਾਂਗੇ ਕੈਵਿਨ ਲਿਬਰੋਨੀ ਦੀ ਲਾਈਫ ਬਾਰੇ। ਲਿਬਰੋਨ ਇੱਕ ਬਹੁਤ ਹੀ ਫੇਮਸ IFBB ਬੋਡੀ ਬਿਲਡਰ ਨੇ, ਅਤੇ ਇਹਨਾਂ ਦਾ ਪੂਰਾ ਨਾਮ ਕੈਵਿਨ ਮਾਰਕ ਲਿਬਰੋਨੀ ਹੈਗਾ। ਕੈਵਿਨ ਲਿਬਰੋਨੀ 4 ਵਾਰ ਓਲੰਪੀਆ 'ਚ ਸੈਕਿੰਡ ਆ ਚੁੱਕੇ ਨੇ, ਅਤੇ ਇਹ ਕਦੀ ਵੀ ਮਿਸਟਰ ਓਲੰਪੀਆ ਨਹੀਂ ਬਣ ਸਕੇ, ਤਾਂ ਹੀ ਇਹਨਾਂ ਨੂੰ ਅਨਕਰਾਊਂਡ ਚੈਂਪੀਅਨ ਕਿਹਾ ਜਾਂਦਾ। ਬਹੁਤ ਹੀ ਛੋਟੀ ਉਮਰ 'ਚ ਇਹਦੇ ਮਾਤਾ ਪਿਤਾ ਦੀ ਡੈਥ ਹੋ ਗਈ ਸੀਗੀ। ਇਸ ਤੋਂ ਬਾਅਦ ਉਹਨਾਂ ਨੇ ਬੋਡੀ ਬਿਲਡਿੰਗ 'ਚ ਆਉਣ ਦਾ ਫੈਸਲਾ ਲਿੱਤਾ, ਅਤੇ ਉਹਨਾਂ ਦੇ ਇੱਕ ਕਜ਼ਨ ਸੀ ਜਿਹੜੇ ਬੋਡੀ ਬਿਲਡਿੰਗ ਕਰਦੇ ਸੀ, ਉਹਨਾਂ ਨੂੰ ਦੇਖ ਕੇ ਉਹਨਾਂ ਦਾ ਮਨ ਬਣਿਆ ਕਿ ਮੈਂ ਵੀ ਇਸ ਚੀਜ਼ ਵੱਲ ਵਧਾਂ। ਅਤੇ ਕੈਵਿਨ ਲਿਬਰੋਨੀ ਨੇ 1992 'ਚ ਪਹਿਲੀ ਵਾਰ ਓਲੰਪੀਆ 'ਚ ਭਾਗ ਲਿਆ, ਅਤੇ ਸੈਕਿੰਡ ਪਲੇਸ ਆਪਣੀ ਪਾਈ ਪਹਿਲੀ ਵਾਰ 'ਚ ਹੀ। ਕੁਛ ਮਹੀਨਿਆਂ ਬਾਅਦ ਹੀ ਉਹ ਹੈਵੀ ਵੇਟ ਲਾਉਣ ਲੱਗ ਗਏ ਸੀ, ਬਹੁਤ ਹੀ ਜ਼ਿਆਦਾ 600 ਪਾਉਂਡ ਦੇ ਕਰੀਬ, ਅਤੇ ਉਹਨਾਂ ਦੇ ਪੈਕਟੋਰੀਅਲ ਮਸਲ ਡੈਮੇਜ ਹੋ ਗਏ ਸੀ, ਮਤਲਬ ਕਿ ਉਹਨਾਂ ਦੇ ਚੈਸਟ ਮਸਲ ਟੁੱਟ ਗਏ ਸੀ, ਅਤੇ ਉਹਨਾਂ ਦੀ 8 ਘੰਟੇ ਦੀ ਬਹੁਤ ਹੀ ਲੰਬੀ ਸਰਜਰੀ ਚੱਲੀ ਸੀ। ਉਸ ਤੋਂ ਬਾਅਦ ਸਭ ਨੇ ਸੋਚਿਆ ਕਿ ਹੁਣ ਇਹ ਦੁਬਾਰਾ ਵਾਪਸ ਬੋਡੀ ਬਿਲਡਿੰਗ 'ਚ ਨਹੀਂ ਆ ਸਕਦਾ, ਪਰ ਉਹਨਾਂ ਦੀ ਵਿਲ ਪਾਵਰ ਬਹੁਤ ਸੀ। ਉਹਨਾਂ ਨੇ ਦੁਬਾਰਾ ਕਮਬੈਕ ਕੀਤਾ 1993 'ਚ, ਅਤੇ ਫਿਰ ਦੁਬਾਰਾ ਸੈਕਿੰਡ ਪਲੇਸ ਹਾਸਲ ਕੀਤਾ, ਅਤੇ ਗ੍ਰੈਂਡ ਪਿਕਸ 'ਚ ਉਹਨਾਂ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ। ਅਤੇ ਉਹਨਾਂ ਨੇ ਸਭ ਨੂੰ ਗਲਤ ਸਾਬਿਤ ਕਰਤਾ, ਅਤੇ ਕੈਵਿਨ ਲਿਬਰੋਨੀ ਲਈ ਜਾਣਿਆ ਜਾਂਦਾ ਕਿ ਉਹ ਰਿਕਵਰੀ ਬਹੁਤ ਛੇਤੀ ਕਰ ਲੈਂਦੇ ਆ ਹਰੇਕ ਚੀਜ਼ ਦੀ। ਜਿਹੜਾ ਬੋਡੀ ਬਿਲਡਰ 1 ਸਾਲ 'ਚ ਮਸਲ ਗੇਨ ਕਰਦਾ, ਕੈਵਿਨ ਲਿਬਰੋਨੀ ਉਹ 4 ਮਹੀਨਿਆਂ 'ਚ ਕਰਕੇ ਦਿਖਾ ਦਿੰਦੇ ਆ, ਇਸ ਲਈ ਉਹਨਾਂ ਦੀ ਵਿਲ ਪਾਵਰ ਬਹੁਤ ਹੀ ਜ਼ਿਆਦਾ ਵਾ। ਕੈਵਿਨ ਲਿਬਰੋਨੀ ਨੇ ਆਪਣੀ ਲਾਈਫ 'ਚ 23 IFBB ਟਾਈਟਲ ਜਿੱਤੇ ਨੇ, ਹਾਲਾਂਕਿ ਇਹ ਰਿਕਾਰਡ ਰੋਨੀ ਕੋਲਮੈਨ ਨੇ ਆਪਣਾ ਤੋੜਤਾ ਸੀ ਕੈਵਿਨ ਲਿਬਰੋਨੀ ਦਾ, ਪਰ ਫਿਰ ਵੀ ਉਹਨਾਂ ਨੇ ਉਸ ਟਾਈਮ ਇਹ ਰਿਕਾਰਡ ਹਾਸਲ ਕੀਤਾ ਸੀ। ਕੈਵਿਨ ਲਿਬਰੋਨੀ ਸ਼ੁਰੂ ਤੋਂ ਹੀ ਇੰਨੇ ਹਾਰਡ ਵਰਕਿੰਗ ਰਹੇ ਆ ਕਿ 92 'ਚ ਉਹਨਾਂ ਨੇ ਆਪਣੇ ਪੈਕ ਮਸਲ ਤੋੜਨ ਤੋਂ ਬਾਅਦ, ਅਤੇ ਦੁਬਾਰਾ 2003 ਵਿੱਚ ਆਪਣੇ ਟ੍ਰਾਈਸੈਪ ਮਸਲ ਤੋੜ ਲਏ ਸੀ। ਹਾਲ ਹੀ 'ਚ 2013 'ਚ ਫਿਰ ਉਹਨਾਂ ਦੀ ਪੈਕ 'ਚ ਇੰਜਰੀ ਹੋ ਗਈ ਸੀ, ਇਹ ਵੀ ਸਾਰਿਆਂ ਨੂੰ ਪਤਾ ਹੀ ਆ। ਸੋ ਇਹਦੇ 'ਚ ਤਾਂ ਕੋਈ ਡਾਊਟ ਨਹੀਂ ਕਿ ਉਹ ਕਿੰਨੇ ਕੁ ਹਾਰਡ ਵਰਕਿੰਗ ਬੋਡੀ ਬਿਲਡਰ ਨੇ। ਕੈਵਿਨ ਲਿਬਰੋਨ ਨੂੰ ਹਮੇਸ਼ਾ ਤੋਂ ਹੀ ਕੰਪਾਊਂਡ ਮੂਵਮੈਂਟ ਕਰਨ ਦੀ, ਮਤਲਬ ਉਹਨਾਂ ਦੀ ਫੇਵਰੇਟ 3 ਐਕਸਰਸਾਈਜ਼ਾਂ ਨੇ, ਅਤੇ ਫਲੈਟ ਬੈਂਚ ਪ੍ਰੈਸ, ਸਕੈਟ ਅਤੇ ਬੈਂਟ ਓਵਰ ਰੋ। ਫਲੈਟ ਬੈਂਚ ਪ੍ਰੈਸ ਨਾਲ ਤੁਹਾਡੇ ਸਾਰੇ 3ੋਂ ਮਸਲ ਹਿੱਟ ਹੁੰਦੇ ਆ, ਅਤੇ ਬੈਂਟ ਓਵਰ ਰੋ ਨਾਲ ਤੁਹਾਡੀ ਬੈਕ ਦੀ ਸਾਰੀ ਮਸਲਸ ਹਿੱਟ ਹੁੰਦੀਆਂ ਨੇ, ਅਤੇ ਸਕੈਟ ਨਾਲ ਵੀ ਜ਼ਿਆਦਾਤਰ ਤੁਹਾਡੀ ਸਾਰੀ ਬੋਡੀ ਪਾਰਟ 'ਤੇ ਹੀ ਅਸਰ ਹੁੰਦਾ ਵਾ ਲੈਗ ਤੋਂ ਇਲਾਵਾ, ਇਸ ਲਈ ਉਹਨਾਂ ਨੂੰ ਕੰਪਾਊਂਡ ਮੂਵਮੈਂਟ ਕਰਨ ਦਾ ਸ਼ੌਂਕ ਆ। ਅਤੇ ਕੈਵਿਨ ਲਿਬਰੋਨੀ ਪ੍ਰੋਫੈਸ਼ਨਲ ਬੋਡੀ ਬਿਲਡਿੰਗ ਕਰਨ ਦੇ ਨਾਲ ਨਾਲ ਪ੍ਰੋਫੈਸ਼ਨਲ ਸਿੰਗਰ ਅਤੇ ਐਕਟਰ ਵੀ ਰਹਿ ਚੁੱਕੇ ਆ। 2016 'ਚ ਕੈਵਿਨ ਲਿਬਰੋਨੀ ਨੇ ਆਪਣੀ ਇੱਕ ਅਨਾਊਂਸਮੈਂਟ ਕੀਤੀ ਕਿ ਉਹ ਅਫੀਸ਼ੀਅਲੀ ਮਿਸਟਰ ਓਲੰਪੀਆ 'ਚ ਕਮਬੈਕ ਕਰਨਗੇ। ਸਿਰਫ 6 ਮਹੀਨਿਆਂ ਦੀ ਟ੍ਰੇਨਿੰਗ ਵਿੱਚ ਹੀ ਉਹਨਾਂ ਨੇ ਮਿਸਟਰ ਓਲੰਪੀਆ ਵਿੱਚ ਭਾਗ ਲਿੱਤਾ, ਅਤੇ ਤੁਸੀਂ ਕਹਿ ਸਕਦੇ ਹੋ ਉਹਨਾਂ ਦਾ ਬਹੁਤ ਹੀ ਖਰਾਬ ਡਿਸੀਜਨ ਸੀ। ਅਤੇ ਉਹਨਾਂ ਦੀ ਪੋਜੀਸ਼ਨ 17ਵੀਂ ਆਈ ਸੀ, ਅਤੇ ਜਿਹੜੀ ਕਿ ਉਹਨਾਂ ਦੀ ਲਾਈਫ ਦੀ ਹੁਣ ਤੱਕ ਦੀ ਸਭ ਨਾਲੋਂ ਥੱਲੇ ਵਾਲੀ ਪੋਜੀਸ਼ਨ ਸੀ। ਕੈਵਿਨ ਲਿਬਰੋਨੀ ਦੇ ਫੈਨ ਬਹੁਤ ਨੇ, ਅਤੇ ਉਹਨਾਂ ਨੇ ਜੋ ਕਰਕੇ ਦਿਖਾਇਆ, ਉਹਨਾਂ ਦੇ ਫੈਨਸ ਨੇ ਉਹਨਾਂ ਨੂੰ ਰੀਅਲ ਹੀਰੋ ਕਿਹਾ, ਕਿ ਕਿਉਂਕਿ ਇਸ ਉਮਰ 'ਚ ਇਹ ਕੁਛ ਕਰਨਾ ਬਹੁਤ ਹੀ ਔਖਾ ਹੋ ਜਾਂਦਾ ਇਸ ਟਾਈਮ 'ਚ। ਕੈਵਿਨ ਲਿਬਰੋਨੀ ਦੀ ਸ਼ੁਰੂ ਤੋਂ ਆਦਤ ਰਹੀ ਆ, ਕੋਈ ਵੀ ਮਤਲਬ ਉਹਨਾਂ ਨੂੰ ਆਦਤ ਰਹੀ ਆ ਲੋਕਾਂ ਨੂੰ ਕਹਿਣ ਦੀ ਕਿ ਬਈ ਉਹ ਇਹ ਕੁਛ ਨਹੀਂ ਕਰ ਸਕਦੇ, ਅਤੇ ਉਹ ਆਪਣਾ ਡਿਸੀਜਨ ਲੈਂਦੇ ਆ ਅਤੇ ਕਰਕੇ ਦਿਖਾਉਂਦੇ ਆ ਲੋਕਾਂ ਨੂੰ, ਅਤੇ ਲੋਕਾਂ ਨੂੰ ਰੋਂਗ ਪ੍ਰੂਫ ਕਰਦੇ ਨੇ। ਲੋਕਾਂ ਨੇ ਉਹਨੂੰ ਕਿਹਾ ਸੀਗਾ ਕਿ ਤੁਸੀਂ ਮੈਰੀਲੈਂਡ ਤੋਂ ਆ, ਜੇ ਤੁਸੀਂ ਬੋਡੀ ਬਿਲਡਿੰਗ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਕੈਲੀਫੋਰਨੀਆ ਜਾਣਾ ਪੈਣਾ, ਪਰ ਉਹਨਾਂ ਨੇ ਉਹਨਾਂ ਨੂੰ ਆਪਣੇ ਹੇਟਰਸ ਨੂੰ ਉੱਥੇ ਵੀ ਰੋਂਗ ਪ੍ਰੂਫ ਕਰਕੇ ਦਿਖਾਇਆ ਸੀ। ਕੈਵਿਨ ਲਿਬਰੋਨੀ ਨੇ ਲੋਕਾਂ ਨੂੰ 23 ਟਾਈਟਲ ਜਿੱਤ ਕੇ ਵੀ ਰੋਂਗ ਪ੍ਰੂਫ ਕੀਤਾ, ਅਤੇ ਜਦੋਂ ਉਹਨਾਂ ਨੇ 600 ਪੁਆਇੰਟ ਦੀ ਬੈਂਚ ਲਾਈ ਸੀਗੀ, ਅਤੇ ਉਦੋਂ ਵੀ ਪੈਕ ਮਸਲ ਜਦੋਂ ਇਹਨਾਂ ਦਾ ਡੈਮੇਜ ਹੋ ਗਿਆ ਸੀਗਾ, ਤਾਂ ਉਦੋਂ ਵੀ ਇਹਨਾਂ ਨੇ ਵਾਪਸ ਕਮਬੈਕ ਕਰਕੇ ਅਤੇ ਲੋਕਾਂ ਨੂੰ ਰੋਂਗ ਪ੍ਰੂਫ ਕੀਤਾ। ਅਤੇ ਦੋਸਤੋ, ਕੈਵਿਨ ਲਿਬਰੋਨੀ ਨੇ ਹਮੇਸ਼ਾ ਤੋਂ ਆਪਣੇ ਹੇਟਰਸ ਅਤੇ ਹੋਰ ਨੈਗੇਟਿਵ ਦਾ ਨੈਗੇਟਿਵਿਟੀ ਜਿਹੜੀ ਹੁੰਦੀ ਆ ਉਹਦਾ ਬੜਾ ਸਾਹਮਣਾ ਕੀਤਾ ਵਾ।
ਅਤੇ ਉਹ ਨੈਗੇਟਿਵਿਟੀ ਜਿਹੜੀ ਹੁੰਦੀ ਆ ਉਹ ਆਪਣੀ ਪੋਜ਼ਿਟਿਵ 'ਚ ਕਨਵਰਟ ਕਰਨਾ ਜਾਣਦੇ ਨੇ, ਅਤੇ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਅਤੇ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਤੁਹਾਡੀ ਏਜ ਕਿੰਨੀ ਆ, ਤੁਸੀਂ ਕਦੋਂ ਕੰਪਲੀਟ ਕਰਦੇ ਹੋ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਜ਼ਿਆਦਾ। ਤੁਹਾਡੀ ਆਪਣੀ ਵਿਲ ਪਾਵਰ ਸਟਰੋਂਗ ਹੋਣੀ ਚਾਹੀਦੀ ਆ ਅਤੇ ਤੁਸੀਂ ਕੁਛ ਵੀ ਕਰ ਸਕਦੇ ਹੋ। ਅਤੇ ਤੁਸੀਂ 51 ਸਾਲ ਦੀ, ਮੈਂ ਕਿਹਾ 55 ਸਾਲ ਦੀ ਉਮਰ ਵੀ ਹੋਵੇ, ਤੁਸੀਂ ਓਲੰਪੀਆ 'ਤੇ ਆਪਣਾ ਕੰਪਲੀਟ ਕਰ ਸਕਦੇ ਹੋ। ਅਤੇ ਕੈਵਿਨ ਇਹ ਸਾਰਾ ਕੁਛ ਕਰ ਚੁੱਕੇ ਨੇ ਅਤੇ ਹਮੇਸ਼ਾ ਆਪਣੇ ਹੇਟਰਸ ਨੂੰ ਰੋਂਗ ਪ੍ਰੂਫ ਕਰ ਚੁੱਕੇ ਨੇ। ਅਤੇ ਮੈਂ ਹੋਪ ਕਰਦਾ ਅਤੇ ਇਹ ਕੈਵਿਨ ਲਬਰੋਨਿਨ ਦੀ ਬਾਇਓਗ੍ਰਾਫੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਅਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਅਤੇ ਸਾਰਿਆਂ ਦਾ ਧੰਨਵਾਦ। ਥੈਂਕ ਯੂ ਜੀ।